लहरंगा का शहर विचकार बने रेलवे अंडर ब्रिज विच बारिश के नाल 10-10 फुट भरे पानी विच गर्ग बस डुब गई, जिस कारण सूबा सवारियों विच हफड़ा दफड़ी और चीख चिहाड़ा मच गया। एकत्र होए लोगों ने पौड़ियां लगा के सवारियों नूं बाहर कढ़िया, जिस कारण अज कोई वड्डा हादसा होने तो बचा हो गया। जिक्रयोग है कि थोड़ी जिही बारिश कारण इस पुल विच पानी भर जाता है, परंतु सरकार जां रेलवे विभाग पानी नूं कढ़न दा कोई पुख्ता प्रबंध नहीं कर रहे। पानी भरन तो बाद जदों आवाजाई बंद हो जाती है उदों ही आरजी प्रबंध करदे आ मोटर जां इंजन राहीं पानी कढ़िया जाता है। आउण जाण वालियां नूं पता ना होण कारण इस पुल तों वापस मुड़ना पैंदा है अते कई किलोमीटर दा सफर तय करदे होए 2 नंबर फाटक राहीं आउणा जाणा पै रिहा है। शहर वासियां अते समाजिक संस्थावां दी मंग है कि इस अंडर ब्रिज विच खड़दे पानी दा पक्का प्रबंध कीता जावे अते पानी दी निकासी लई पंप आदि लगाया जावे, जो शहर वासियां नूं किसे तरह दी मुश्किल ना होवे अते कोई अणसुखावीं दुर्घटना ना वापरे। किसानी दे हक विच जो भी फैसले होए पंजाब विच सारे ही श्रोमणी अकाली दल ने कीते है। थोनू किसान नू बिजली दी लोड़ है, थोड़े ट्यूबवेल कनेक्शन मैं देख रहा सी 16 लाख पंजाब ट्यूबवेल कनेक्शन है, तकरीबन 12 लाख श्रोमणी अकाली दल दी सरकारां दौरान दिते गए। आ जिहड़े पक्के खाले है सारे ही 90% का प्रकाश सिंह बादल ने स्कीम लिया उन्होंने लागू की। अजकल अपने मन च एक डर है MSP खत्म ना हो जाए। पहले जो देश आजाद होया उदो MSP नहीं होंगी सी। 1966 में श्रोमणी अकाली दल ने उदो धरना दिता, मोर्चा लाया, संघर्ष किया तो सेंटर ने मजबूर किया तो उदों तो MSP लागू होने लगी है। आ जड़ी मंडिया च गल करते हैं जिथे आप बैठे हैं, अब पिंडां मंडियां नहीं हुंदियां सी, IMC एक्ट जिहड़ा हुंदा सी अपने मंडियां नहीं हुंदियां सी, अब मंडियां शुरू कीतियां सरदार प्रकाश सिंह बादल ने बनाउणियां। ते मैं RTA चो कढ़ाया 90% जिन्नियां पंजाब 2-2.5 हज़ार मंडियां 90% आपां जदों श्रोमणी अकाली दल दा 5 वार राज रहा उदों बणियां। जमीन का मामला तुसीं भरदे हुंदे सी, मुफ्त बादल साहब ने कीता ट्यूबवैलां दे बिल, मुफ्त बादल साहब ने किए ट्रैक्टरां दे टैक्स लगता हुंदा सी, याद करो बजुर्गों नूं पता होना है, और टैक्स भी बादल साहब ने माफ किया, क्या जट दा गड्ढा है। पहले कांग्रेसियां दे राज विच साइकल ते टैक्स लगता हुंदा सी, साइकल चलाउण ते टैक्स लगता हुंदा सी, वह भी मुफ्त बादल साहब ने किया। हुण भी जदों भी देखो जो लड़ाई किसानी दी गरीब दी श्रोमणी अकाली दल लड़ता भावें पार्लीमेंट, हुण तुसीं देखिया पार्लीमेंट इन्नी लंबी सांझ तोड़ती क्योंकि साडी पार्टी श्रोमणी अकाली दल असूलों की पार्टी है। मेरा नाम मैल सिंह है। समस्या जी ये ऐसी है, पानी ज़्यादा खड़ता है, लंघते तो सी रोज़ सीधे लेवल बारे नहीं पता, पर लेवल ये कि हो जाना भाई थोड़ा बहुत होना भाई, चल गड्डी वाड़ती वो जो गड्डी वाड़ी ये लैदर भेज के गड्डी दे मुड़ के गड्डी रुकी नहीं, फिर ये जाके सिर ही रुकी है, फिर असी सवारियां यदा शीशे दो पन्ने दो शीशे भन्न के पौड़ी ला के फिर मुंडे इतों टैक्सी स्टैंड वाले आ गए, इन्होंने फिर गड्डी कढ़ा दी क्यों सा मैं तो कितने तुम्हें पता कढ़ा सकता हाँ, इन्होंने फिर चक चुक के कटा दी। ये 11:20 हो गई है जी, पानी बरसात रात की पई हुई है, ये तो कोई पुछ गछ ही नहीं हैगी, कोई सरकार वाली तो कोई गल ही नहीं हैगी, वह इन्ना पानी खड़ता है जो कोई बंदा अंजान रात में वड़ जाए गड्डी लैके तो मर गया। पात्रा तो आ रही बरेटे जा रही जी, बरेटा खुल रही नहीं, पहला कई गड्डिया 8-5-6 गड्डिया गिरी ने, 5-6 गड्डिया डुबिया ने, 5-6 गड्डियां डुबिया ने, वो मेरे दिमाग च मेरे नाल एक सवारी बैठी सी, उन्हें मैनू कहा भी पानी ज़्यादा ना हो, ज़्यादा ना हो, मैं क्या रोज़ लंघने बलेबल इन्ना कोई होना, मैं गड्डी आई वाड़ती वो जो गड्डी पानी चली गई मुड़ के तो फिर की रुकनी सी, उदू मुड़ के सवारियां है मेरे ख्याल 14-15 सवारियां
14-15 ਸਵਾਰੀਆਂ ਹਾਂ। ਕੋਈ ਜੋ ਬੈਠੇ ਸੀ ਉਹਨਾਂ ਨੂੰ ਸਵਾਰੀਆਂ ਨੂੰ ਨਹੀਂ ਨਹੀਂ ਕੋਈ ਕੋਈ ਉਹਨਾਂ ਨੂੰ ਕੁਛ ਨਹੀਂ ਹੋਇਆ, ਸਵਾਰੀਆਂ ਐਂ ਸਹੀ ਸਲਾਮਤ ਖੜ ਦੀਆਂ। ਪ੍ਰਸ਼ਾਸਨ ਨੇ ਤੁਹਾਡੀ ਕੋਈ ਮਦਦ ਕੀਤੀ ਕਿਸੇ ਤਰ੍ਹਾਂ ਦੀ? ਨਾ ਨਾ, ਪ੍ਰਸ਼ਾਸਨ ਤੇ ਕੋਈ ਪੁੱਛਣ ਵੀ ਨਹੀਂ ਆਇਆ। ਆਹ ਹੁਣ ਕਰੈਨ ਵਾਲਾ ਕਰੈਨ ਲਿਆਂਦੀ ਏ, ਇਹਨੂੰ 2000 ਰੁਪਈਆ ਦੇਣਾ ਉਰੇ ਤੱਕ ਨਾ ਬਸ। ਕੀ ਮੰਗ ਕਰਦੇ ਸਰਕਾਰ ਤੋਂ? ਸਰਕਾਰ ਤੋਂ ਇਹੀ ਹੈ ਬਈ ਇਹਦਾ ਜੇ ਨਾਲਾ ਨੂਲਾ ਜਿਹੜਾ ਥੱਲੇ ਇਹਦਾ ਸੀਵਰੇਜ ਪਾਇਆ ਹੋਇਆ ਬਈ ਇਹਨੂੰ ਸਫਾਈ ਰੱਖਣ। ਚੱਲ ਇਹ ਤਾਂ ਬਚ ਗਈ, ਚਲੋ ਠੀਕ ਹੈ। ਕਈ ਵਾਰ ਬੰਦਾ ਅਚਾਨਕ ਹੀ ਵਾੜ ਦਿੰਦਾ, ਜੇ ਥੋੜ੍ਹੀ ਜਿਹੀ ਅੱਗੇ ਹੋ ਜਾਂਦੀ ਸਵਾਰੀਆਂ ਡੁੱਬਦੀਆਂ, ਹਾਲੇ ਤਾਂ ਗੱਡੀ ਪਿੱਛੇ ਰੁਕ ਗਈ, ਜੇ ਥੋੜ੍ਹੀ ਜਿਹੀ ਹੋਰ ਅੱਗੇ ਹੋ ਜਾਂਦੀ। ਸਮੱਸਿਆ ਜੀ ਇਹ ਦੇਖੋ ਪਾਣੀ ਹੈ ਜਿਹੜਾ, ਜਿਹੜਾ ਸ਼ਹਿਰ ਦਾ ਪਾਣੀ ਸਾਰਾ ਇਹ ਪੁਲ ਦੇ ਵਿੱਚ ਡਿੱਗਦਾ, ਇਹਦੇ ਕਾਰਨ ਹੀ ਜਲ ਪਾਣੀ ਅੰਦਰ ਪੁਲ ਦੇ ਵਿੱਚ ਹੁੰਦਾ ਇਹ। ਅਤੇ ਅੰਕਲ ਜੀ ਦੀ ਬੱਸ ਇਹਨਾਂ ਨੇ ਮੈਂ ਸਵਾਰੀ ਸਵਾਰੀ ਨਾਲ ਕਢਵਾਈ ਹੈ, ਬੱਸ ਵਿੱਚ ਡੁੱਬ ਗਈ ਸੀ। ਅਤੇ ਇਹਦਾ ਮੁਕੰਮਲ ਤੌਰ 'ਤੇ ਹੱਲ ਕਰਨਾ ਚਾਹੀਦਾ ਜੀ ਸਰਕਾਰ ਨੂੰ, ਯਾਨੀ ਕਿ ਇੱਥੋਂ, ਅਤੇ ਇਹਦਾ ਪਾਣੀ ਇਹਦਾ ਰੁਕ ਜੇ, ਜਾਂ ਜਿਵੇਂ ਅੰਕਲ ਜੀ ਨੇ ਦੱਸਿਆ ਵੀ ਇਹਦੇ ਲੇਬਲ ਲਾਉਣਾ ਚਾਹੀਦਾ ਵੀ ਕਿੰਨੇ ਫੁੱਟ ਪਾਣੀ ਆ, ਜਾਂ ਪਤਾ ਚੱਲ ਸਕੇ ਅਗਲੇ ਨੂੰ। ਅਤੇ ਇਹੀ ਮੰਗ ਦੁਰਘਟਨਾ ਹੋਈ, ਪਹਿਲਾਂ ਬਹੁਤ ਜ਼ਿਆਦਾ ਹੋਈਆਂ ਨੇ, ਬਹੁਤ ਕਾਫੀ ਬੱਸਾਂ ਮੈਂ ਪਹਿਲਾਂ ਵੀ ਕੱਢੀਆਂ ਨੇ, ਇੱਕ ਦੋ ਗੱਡੀਆਂ ਵੀ ਕੱਢੀਆਂ ਨੇ, ਬੱਸਾਂ ਬਹੁਤ ਡੁੱਬਦੀਆਂ ਰਹਿੰਦੀਆਂ ਨੇ ਆਇਓ, ਜਦੋਂ ਵੀ ਮੀਂਹ ਪੈਂਦਾ ਡੁੱਬਦੀਆਂ ਰਹਿੰਦੀਆਂ। ਇਹਨਾਂ ਨੂੰ ਸਵਾਰੀਆਂ ਨੂੰ ਕੱਢਿਆ ਕਿਸ ਢੰਗ ਨਾਲ ਗਿਆ? ਕੱਢਿਆ ਜੀ ਪੌੜੀਆਂ ਪੁੜੀਆਂ ਲਾ ਕੇ ਕੱਢਿਆ ਜੀ, ਜਿਹੜੇ ਲੋਕਾਂ ਦੀ ਮਦਦ ਦੇ ਨਾਲ ਕੱਢਿਆ ਗਿਆ, ਵਿੱਚ ਪੌੜੀਆਂ ਪੁੜੀਆਂ ਲਾ ਕੇ ਸਵਾਰੀਆਂ ਨੂੰ ਕੱਢਿਆ। ਬੱਸ ਦੀ ਟਾਕੀ ਤਾਂ ਖੁੱਲਣਾ ਮੁਮਕਿਨ ਨਹੀਂ ਸੀ? ਨਹੀਂ, ਟਾਕੀਆਂ ਕੋਈ ਖੁੱਲੀ ਨਹੀਂ, ਸ਼ੀਸ਼ੇ ਭੰਨ ਕੇ ਕੱਢੀਆਂ ਸਵਾਰੀ ਨੂੰ ਕੱਢਿਆ ਗਿਆ ਬਾਹਰ ਜੀ। ਹੁਣ ਸਰਕਾਰ ਅੱਗੇ ਕੀ ਮੰਗ ਕਰਦੇ? ਸਰਕਾਰ ਅੱਗੇ ਮੰਗ ਇਹੀ ਹੈ ਜੀ, ਮੁਕੰਮਲ ਤੌਰ 'ਤੇ ਹੱਲ ਕਰਿਆ ਜਾਵੇ, ਸਾਰੀ ਇਸੇ ਮੁੰਡੇ ਨੇ ਹੀ ਸਿਸਟਮ ਦਾ ਜਿਹੜਾ ਕੋਈ ਬਣਾਇਆ ਜਾਵੇ, ਮੂਹਰੇ ਜਿਹੜਾ ਪਾਣੀ ਹੈ, ਜਿਹੜਾ ਸ਼ਹਿਰ ਦਾ ਪਾਣੀ ਹੈ ਉਹ ਵਿੱਚ ਗਿਰਦਾ ਜਾ ਕੇ, ਇਹਦੇ ਉਹਦਾ ਕੋਈ ਮੁਕੰਮਲ ਤੌਰ 'ਤੇ ਹੱਲ ਕਰਨਾ ਚਾਹੀਦਾ ਜੀ, ਜਿਹੜਾ ਇਹ ਪਾਣੀ ਦੇ ਵਿੱਚ ਨਾ ਜਾਵੇ। ਬਿੰਦਰ ਸਿੰਘ ਹੈ ਜੀ। ਬਿੰਦਰ ਜੀ ਕੀ ਸਮੱਸਿਆ ਆ ਰਹੀ ਹੈ ਸ਼ਹਿਰ? ਸਮੱਸਿਆ ਤਾਂ ਜੀ ਉੱਧਰ ਕਰੋਨਾ ਦੀ ਮਹਾਮਾਰੀ ਦਾ ਦੌਰ ਹੈ ਜੀ, ਕੋਈ ਐਂਬੂਲੈਂਸ ਆ ਜਾਵੇ, ਕੋਈ ਮਰੀਜ਼ ਐਮਰਜੈਂਸੀ ਜਾਣਾ ਹੋਵੇ, ਲੰਘੂ ਕਿੱਥੋਂ ਦੀ ਉਹ? ਇਹਦਾ ਹੱਲ ਤਾਂ ਸਭ ਤੋਂ ਪਹਿਲਾਂ ਹੁਣ ਉਹ ਰਾਹ ਨਹੀਂ ਹੈਗਾ ਕੋਈ, ਉਦੋਂ ਨੂੰ ਜਦੋਂ ਨੂੰ ਅਗਲਾ ਉੱਧਰ ਦੀ ਘੁੰਮ ਗਿਆ ਉਦੋਂ ਮਣ ਕਰਿਆ ਅਗਲਾ ਮਰੀਜ਼ ਨਾ ਰਹੇ, ਇਹਦਾ ਤਾਂ ਹੱਲ ਹੋਣਾ ਚਾਹੀਦਾ। ਤਾਂ ਇਹਦਾ ਹਰ ਸਾਲ ਇਹ ਹੁੰਦਾ ਜਦੋਂ ਮੀਂਹ ਪੈ ਜਾਂਦਾ ਫੁੱਲ ਭਰ ਜਾਂਦਾ ਇਹ, ਉਹ ਖੂਹ ਨੇ ਉਹ ਭਰੇ ਪਏ ਨੇ, ਕੋਈ ਕਿਸੇ ਪਾਸੇ ਨਿਕਾਸੀ ਨਹੀਂ ਹੈਗੀ, ਇਹਦਾ ਹੱਲ ਹੋਣਾ ਹੀ ਚਾਹੀਦਾ, ਤਾਂ ਹੁਣ ਸਮਾਂ ਦੇਖ ਕੇ ਇਹਦਾ ਹੱਲ ਜ਼ਰੂਰੀ ਹੈ। ਕੀ ਮੰਗ ਕਰਦੇ ਹੋ ਸਰਕਾਰ ਤੋਂ? ਮੰਗ ਤਾਂ ਸਰਕਾਰ ਤੋਂ ਇਹੀ ਹੈ ਵੀ ਇਹਦਾ ਹੱਲ ਹੋਣਾ ਚਾਹੀਦਾ ਹੈਗਾ, ਹੁਣ ਕੋਈ ਮਰੀਜ਼ ਆ ਹੋਸਪਿਟਲ ਪਰਲੀ ਸਾਈਡ ਹੈਗਾ, ਜਿਹੜਾ ਬੰਦਾ ਇੱਧਰਲੇ ਜਿੰਨੇ ਪਿੰਡ ਲੱਗਦੇ ਨੇ, ਜੇ ਉਹਨੇ ਹੋਸਪਿਟਲ 'ਚ ਜਾਣਾ ਹੈਗਾ, ਉਹਨੂੰ ਹੋਰ ਕੋਈ ਰਾਹ ਨਹੀਂ ਹੈਗਾ, ਐਂਬੂਲੈਂਸ ਲਿਆ ਕੇ ਅਗਲਾ ਉਰੋਂ ਫਿਰ ਵਾਪਸ ਜਾਊਗਾ, ਉਹਨੂੰ ਮਣ ਕਰੇ ਮਰੀਜ਼ ਮਰ ਜਾਵੇ, ਇਹਦਾ ਹੱਲ ਹੋਣਾ ਜ਼ਰੂਰੀ ਹੈ। ਇਹਦਾ ਪਾਣੀ ਕਿਸੇ ਪਾਸੇ ਨਹੀਂ ਨਿਕਲ ਰਿਹਾ, ਖੂਹ ਨੇ ਉਹ ਭਰੇ ਪਏ ਨੇ ਦੋਏ, ਵਿਚਾਲੇ ਕੰਮ ਛੱਡ ਰੱਖਿਆ, ਉਹ ਸਾਫ਼ ਸਫਾਈ ਵਾਸਤੇ ਲੱਗੇ ਸੀਗੇ, ਉਹ ਵਿਚਾਲੇ ਫਿਰ ਛੱਡ ਗਏ ਉਹਨੂੰ, ਜੇ ਉਹ ਖੂਹ ਖਾਲੀ ਹੋਣਗੇ ਉਹ 'ਚੋਂ ਚੀਕ ਨਿਕਲੂਗੀ, ਫਿਰ ਇਹ ਪਾਣੀ ਉੱਧਰ ਨਿਕਾਸੀ ਹੋਊਗੀ, ਇਹਦਾ ਕੋਈ ਹੱਲ ਨਹੀਂ ਹੈਗਾ, ਹੁਣ ਇਹਦਾ ਸੋਚਣਾ ਚਾਹੀਦਾ ਸਰਕਾਰ ਨੂੰ। ਸਮੱਸਿਆ ਆ ਰਹੀ ਹੋ ਰਹੀ? ਸਮੱਸਿਆ ਜੀ ਇਹਦੇ ਵਿੱਚ ਜੀ ਪਾਣੀ ਦਾ ਕੋਈ ਨਿਕਾਸ ਨਹੀਂ ਹੋ ਰਿਹਾ ਜੀ ਪੁਲ ਦਾ, ਠੀਕ ਹੈ ਜੀ। ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਸਾਡੀ ਇਹ ਬੇਨਤੀ ਮਨਜ਼ੂਰ ਕਰਨ ਜੀ, ਇਹਦਾ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਉਹ ਬਾਜ਼ਾਰ ਦੇ ਮਤਲਬ ਕਿ ਪਬਲਿਕ ਹੈ, ਉਹ ਹਸਪਿਟਲ ਦੇ ਵਿੱਚ ਕੋਈ ਕਰੋਨਾ ਟੈਸਟ ਵਗੈਰਾ ਜਾਂ ਕੋਈ ਵੈਕਸੀਨ ਵਗੈਰਾ ਲਗਾਉਣ ਜਾਂਦੇ ਨੇ, ਜਾਂ ਕੋਈ ਉਹ ਵੀ ਵੈਸੇ ਆਪਣਾ ਬਿਮਾਰ ਜਾਂਦੇ ਨੇ, ਤਾਂ ਉਹਨਾਂ ਨੂੰ ਇੱਥੋਂ ਹੀ ਜਾਣਾ ਪੈਂਦਾ, ਠੀਕ ਹੈ ਜੀ। ਇਹੀ ਮੇਨ ਰਸਤਾ ਜੀ ਸਾਡੇ ਬਾਜ਼ਾਰ ਦਾ, ਅਤੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਦਾ ਕੋਈ ਜਲਦ ਤੋਂ ਜਲਦ ਕੋਈ ਹੱਲ ਕੱਢਣੇ ਜੀ। ਧੰਨਵਾਦ ਜੀ।